फट गया जगला बाकि दल गई। ओ छोटे भाई हां खड़ी जरा इधर त मिल चाची दे देखी चाची। हां ओए पैण ते नहीं देख क्यों बॉल मारी ना ओए चुप रह कर चंगा। ओ भाई बकरी खुल के आ गई साडी यार कहने होर कुछ नहीं ते देखी ते नहींगी ना यार चा मैं ते नहीं देखी बकरियां साडे ले लंदे जानां दी खड़ी दी। ओए बस कहने ओए ओ कोई ऐसी वैसी बकरी नहीं है ओहो बहुत बढ़िया प्योर नस्ल दी बकरी दी अंबल दी सारे वास्ते ले गए दी नंद कला के तेरी भैन का पतौड़ करा के लेंदी दंद कहने चुपी दा। ओहो यार मेरे बापू दे कट रहे दे छिल दुध दुद्ध पीने वास्ते लैंदी दी होर कोई चक्कर नहीं है बॉल मरी जाने। चलो फिर मैं भी लवा लेना थोड़े नाल। ओ ना ना तू रहन दे तू अकेला तो खेड़ कहने कोई ना। चल चंगा चंगा आए इधर देख दे जगला। ओ यार बन्ने तेरे मुरे हाथ आ ओ मेनू नहीं बकरी बकरी दी लोड़ मैं दादा घरे जाना आपदा। ओ चाची आ जगला तू तो रिस्पेक्ट कर ले गल मारी मोटी होई मैं तो नहीं कुछ कर जाना मैं घरे जाना। हां मैं इधर तू दी गेड़े दे जा मैं के नाल चलना दले। ओ यार तू पहला मेरी गल सुन जे पाल ले तां पाल ले बकरी के पाल ले ठीक है ना। चाची चुची कहती लोड़ नहीं ठीक है ना चाची का केड़ी आऊगी आप गाजे बाजे बह के लिया चाची कह लिया गाजे बाजे दीदी। और फिर कंजरा बकरी है तेन क्यों यार तेरा दिमाग खिल जागे। चल कोई ना घड़े घड़े चाची कह लिया बाल नहीं कहता बाल बकरी कह रहा आ जा नाले जे आप ही मुड़ गए चाची बड़ी फिलकूगी कद अही मुड़े पता नहीं किधर भागी कुड़े बहू राणी ਕੁੜੇ ਬਹੂ ਹੁਣ ਕਿੱਧਰ ਭਾਲੀਏ ਕਿਤੇ ਨੀ ਦੀਦੀ ਮੈਨੂੰ ਤਾਂ। ਓਹੋ ਤੂੰ ਉਹਨੂੰ ਬੋਲ ਕਿਉਂ ਮਾਰਨ ਲੱਗ ਰਹੀ ਆ ਨੂੰ ਰਾਣੀ ਕਿਉਂ ਕਹਿਣ ਲੱਗ ਰਹੀ ਆ ਤੂੰ ਹੋਰ ਕਿ ਬਹੂ ਕਹਿੰਦੀ ਆ ਮੈਂ ਤਾਂ ਬਹੂ ਰਾਣੀ। ਓਹੋ ਜੇ ਕਿਸੇ ਨੇ ਸੁਣ ਲਿਆ ਆਪਣਾ ਕੀ ਇੱਜ਼ਤ ਰਹੂਗੀ ਬੁਹਾ ਉਹ ਕਿਸੇ ਦੇ ਪਤਾ ਲੱਗ ਜੂਗਾ ਆਗ ਲੱਗ ਦੀ ਅੱਗੇ ਗੱਲ ਫਿਰ ਹੁਣ ਕੀ ਕੰਮ ਆ ਆਪਾਂ ਐ ਕਰਦੇ ਆਪਾਂ ਉਹਦਾ ਨਾਮ ਰੱਖ ਲੈਨੇ ਫਿਰ ਲੈ ਹੁਣ ਕੀ ਨਾਮ ਰੱਖਾਂਗੇ ਜੀ ਉਹਦਾ ਨਾਮ ਉਹਦਾ ਰਾਮ ਪਿਆਰੀ। ਰਾਮ ਪਿਆਰੀ ਨੂੰ ਭਾਲਦੇ ਫਿਰਦੇ ਆ। ਰਾਮ ਪਿਆਰੀ ਕੌਣ ਬੇ ਰਾਮ ਪਿਆਰੀ ਭਾਈ ਅਸੀਂ ਨੇ ਬੱਕਰੀ ਲਿਆਂਦੀ ਉਹਦਾ ਨਾਮ ਰੱਖਿਆ ਉਹ ਕਿਤੇ ਰੱਸਾ ਖਲਾ ਕੇ ਪਤਾ ਨਹੀਂ ਕਿੱਧਰ ਵਾਗੀ ਉਹਨੂੰ ਪਾਲਦੇ ਫਿਰਦੇ ਆਂਗੇ ਤੈਨੂੰ ਤਾਂ ਦੇਖੀ ਨਾ ਮੈਂ ਹੀ ਦੇਖੀ ਦੇਖੀ ਨਹੀਂਗੀ ਨਾ ਲੈ ਦੱਸ ਲੈ ਹੁਣ ਕਿੱਥੇ ਪਾਲੀਏ। ਚੱਲ ਕੋਈ ਮੇਰੀ ਗੱਲ ਸੁਣ ਇੱਕ ਰਾਮ ਪਿਆਰੀ ਫੇਰੇ ਦੇਖੂਗੀ ਐਨਕ ਤਾਂ ਲਾ ਲਾ ਅੱਛਾ ਉਹ ਜੇਬ 'ਚ ਪਾਈ ਫਿਰਦਾ ਤਾਰ ਕੇ ਓਹ ਇੱਕ ਗੱਲ ਸੁਣ ਤੁਹਾਨੂੰ ਗੱਲ ਦੱਸਾਂ। ਹਾਂ ਹਾਂ ਦੱਸ ਬੋਲ ਉਹ ਰਿਸ਼ਤਾ ਕਰਾਵਾਂ ਤੁਹਾਡੇ ਮੁੰਡੇ ਨੂੰ ਜੱਗਰ ਨੂੰ। ਹਾਂ ਸਲਾਹ ਕਰਕੇ ਤੈਨੂੰ ਦੱਸ ਦਾਂਗੇ ਸੁਨੇਹਾ ਲਾ ਚੰਗਾ ਪਾਨੀਆਂ ਪੂਨੀਆਂ ਵਾਲੇ ਤੁਹਾਨੂੰ ਪਤੀ ਹੈ ਹਾਂ ਨਾ ਆਪਾਂ ਝਟਪਟ ਕਰਦੇ ਕੋਈ ਨਾ ਭਾਈ ਅਸੀਂ ਤਾਂ ਚੁੱਲੀ ਚੜਾ ਕੇ ਲੈ ਆਵਾਂਗੇ ਤੁਹਾਡੇ ਨਾਲੇ ਆਪਾਂ ਨੇ ਕਿਹੜਾ ਕੁਛ ਲੈਣਾ ਦਾਜ ਆਪਾਂ ਨਹੀਂ ਲੈਣਾ ਇਹ ਕੋਈ ਸਮਾਨ ਆਪਾਂ ਨੂੰ ਨਹੀਂ ਚਾਹੀਦਾ। ਚਲੋ ਪਾੜ ਲੋ ਫਿਰ ਰਾਮ ਪਿਆਰੀ ਨੂੰ ਪਾੜ ਲੋ ਤੁਸੀਂ ਫਿਰ ਅੱਦੀ ਨੂੰ। ਹਾਂ ਚੱਲ ਜੇ ਤੈਨੂੰ ਕਿਤੇ ਦਿਖੀ ਨਾ ਦੱਸ ਦੀ ਜਾਗਾ ਮੈਂ ਇੱਧਰ ਟੋਬੇ ਕਣੀ ਗੇੜਾ ਮਾਰਾਂ ਠੀਕ ਹੈ ਠੀਕ ਹੈ ਭਾਈ ਹਾਂ ਕਈ ਵਾਰ ਉਧਰ ਟੱਪਕ ਜਾਂਦੇ ਹੁੰਦੀ ਠੀਕ ਹੈ ਠੀਕ ਹਾਂ ਹਾਂ ਚੱਲ ਚੰਗਾ ਕੋਈ ਨਾ ਤੂੰ ਜਾ ਮੇਰੀ ਗੱਲ ਸੁਣਾ ਹਾਂ ਦੇਖ ਲਾ ਬਾਬੇ ਦੀ ਕਰਾਮਾਤ ਹੈ ਤਾਂ ਦੇਖ ਲੈ ਜਾਣੀ ਜਾਣ ਸਾਧੂ ਸੰਤਾਂ ਦੀ ਆ ਹੁੰਦੀ ਆ ਅੱਜ ਦਾ ਚਾਰ ਦਿਨੇ ਹੋਏ ਨੇ ਆਈ ਨੂੰ ਪੰਜਵਾਂ ਦਿਨੇ ਅੱਜ ਉਹ ਚੰਗਾ ਪੰਜਵਾਂ ਰਿਸ਼ਤੇਦਾਰੇ ਤਾਂ ਹੁਣ ਵੀ ਲੱਗੇ ਰਿਸ਼ਤੇਦਾਰੇ ਆਉਣ ਲੱਗੇ ਲੈ ਚੰਗਾ ਰਿਸ਼ਤੇਦਾਰੇ ਤਾਂ ਆਉਣ ਲੱਗੇ ਪਤਾ ਇੱਥੇ ਚੋੜੇ ਹੋ ਗਏ ਉਹਨੂੰ ਤਾਂ ਪਣੋਲ ਨੂੰ ਭਾਲ ਲਈ ਆਪਾਂ ਓਏ ਹਾਂ ਸੱਚੀ ਜਿਹਦੇ ਕਰਕੇ ਰਿਸ਼ਤੇਦਾਰ ਨੇ ਉਹਨੂੰ ਭਾਲ ਲਈਏ ਚੱਲ ਆ ਜਾ ਦੇਖੀਏ ਉਹ ਜੱਗੇ ਓਏ ਆ ਭੈਣ ਮੁਲਾਵੇ ਖੜ ਕੇ ਬੱਕਰੀ ਯਾਰ ਕਹਿੰਦੇ ਪਿੰਡ ਜਾਨੀਆਂ ਬੱਕਰੀਆਂ ਨੇ ਜੀ ਇਸ ਰਲ ਗਈ ਯਾਰ ਕਿਵੇਂ ਪਛਾਣ ਆਊਗੀ ਉਹਦੀ ਯਾਰ ਉਹ ਲੈ ਜਗੜਾ ਚਾਚੀ ਦੇ ਕਿੰਨੀ ਸੋਹਣੀ ਰੱਖਿਆ ਉਹਦਾ ਤਾਂ ਰੰਗ ਉਈ ਚੋ ਚੋ ਪੈਂਦਾ ਉਹ ਤਾਂ ਅੱਡੇ ਦਿਖ ਜੂ ਆਪਾਂ ਨੂੰ ਓਏ ਤੂੰ ਮਤਲਬ ਚਾਪੜੇ ਨਾ ਖਾਲੀ ਚਾਚੀ ਅੱਛੀ ਲਾ ਰੱਖੀ ਯਾਰ ਕਹਿੰਦੇ ਤੈਨੂੰ ਪੰਜਾਬ ਭਰ ਗਿਆ ਚਾਚੀ ਨੇ ਕਹਿ ਕਰ ਬੱਕਰੀ ਕਹਿ ਕਰ ਉਹ ਵੱਡੀ ਚਾਚੀ ਨੇ ਸੁਭਾਅ ਪਾ ਲਿਆ ਤਾਂ ਕਰਕੇ ਕਹਿੰਦਾ ਨਹੀਂ ਮੇਲਾ ਕਹਾ ਜੀ ਕਰਦਾ ਉਹਨੂੰ ਚਾਚੀ ਕਹਿਣ ਨੂੰ ਤੂੰ ਮੇਰੀ ਗੱਲ ਸੁਣਦਾ ਚਾਚੀ ਉੱਚ ਕੁਛ ਨਹੀਂ ਕਹਿਣਾ ਠੀਕ ਹੈ ਨਾ ਮੇਲਾ ਕਹਿਣਾ ਮੰਨ ਲਿਆ ਕਰ ਅੱਗੇ ਤੋਂ ਧਿਆਨ ਰੱਖੀ ਆਪਦਾ ਚੱਲ ਕੋਈ ਨਾ ਗੋਲ ਰੱਖੂ ਉਹਦਾ ਕਿਸੇ ਨੇ ਪਦਿੱਲੇ 'ਚ ਪਾ ਲਈ ਹੋਣੀ ਹੁਣ ਨੂੰ ਓਏ ਛੁੱਬ ਛੁੱਬ ਬੋਲ ਤੇ ਘਰ ਵਾਲੀਏ ਦੇ ਇੱਥੇ ਆ ਗਈ ਬਹੂ ਕਨਾ ਇਹ ਨਹੀਂ ਮਾਂ ਤੈਨੇ ਕਮਰਾ ਜਲੂਸ ਕੱਢਿਆ ਬਹੂ ਕਿੱਥੇ ਬੱਕਰੀ ਆ ਤੂੰ ਵੀ ਕਹਿੰਦਾ ਪਿੰਡ ਦੇ ਵਿੱਚ ਕਹਿੰਦੀ ਫਿਰਦੇ ਆ ਬਹੂ ਚੱਲ ਕੁਛ ਮਰ ਜਾ ਉਰੇ ਕਿਉਂ ਜਲੂਸ ਕੱਢਦੇ ਹਾਂ ਕਿਸੇ ਨੂੰ ਪਤਾ ਲੱਗ ਜੂਗਾ ਓਏ ਲੱਭੀ ਆ ਕਨਾ ਉਹ ਪਰ ਚਾਚਾ ਬਹੂ ਨੂੰ ਤਾਂ ਅਗਲਾ ਬਹੂ ਇੱਕ ਵਾਰ ਚਾਚੀ ਨੂੰ ਆਦਾ ਚਾਚੀ ਕੋ ਇਹ ਤਾਂ ਮੇਰੇ ਗਲ ਪਏ ਉੱਥੇ ਕਹਾਂ ਬੜੇ ਇਹਨੂੰ ਕਹਿੰਦਾ ਬੱਕਰੀ ਨਾ ਗਏ ਵੇ ਚੱਲ ਕੋਈ ਨਾ ਮੈਨੂੰ ਆਏ ਦੱਸੋ ਹੁਣ ਤੇ ਆਈ ਨਹੀਂ ਹੈਗੀ ਉਹ ਉਹਦਾ ਕਿਸੇ ਨੇ ਪਤੀਲੇ ਪਤੂਲੇ 'ਚ ਪਾ ਲਈ ਹੋਗੀ ਕੀ ਮੰਗਦੇ ਚਲੋ ਪਾ ਲਈ ਪਤੀਲੇ 'ਚ ਆ ਉਹੀ ਬੋਲੀ ਜਾਂਦਾ ਇਹ ਵੀ ਦੇਖ ਲਾ ਉਹ ਕਿੰਨੇ ਘੰਟੇ ਹੋ ਗਏ ਸਿਖਰ ਦੁਪਹਿਰਾ ਹੋ ਗਿਆ ਪਾਲਦਿਆਂ ਨੂੰ ਜੇ ਵੱਡੀ ਚਾਚੀ ਮੇਰੀ ਗੱਲ ਮੰਨੇ ਇਹਨੂੰ ਛੋਟੀ ਚਾਚੀ ਦਾ ਭੋਲਾ ਮੋਹ ਨਹੀਂ
ਵੇ ਹੋਰ ਆ ਚੱਲ ਆ ਦੇਖ ਉਹ ਤੇਰੇ ਚਾਚੀ ਦੀ ਕੁੜੀ ਆ ਰਗੇ ਨੇ ਬੱਕਰੀ ਆ ਬੱਕਰੀ ਕੌਣ ਮੋਹ ਕਰਦਾ ਹੁੰਦਾ ਵੇ ਚੁੱਪ ਕਰ ਜਾ ਕਿਉਂ ਰੌਲਾ ਪਾਇਆ ਕਿਉਂ ਵੰਡਗ ਮੰਡਾ ਨੂੰ ਕੋ ਕੰਦਾ ਕੋਠੇ ਚੜਾ ਮਹਿੰਗਾ ਚੁੱਪ ਕਰ ਹੋਰ ਚੁੱਪ ਤੇਰੇ ਸਾਰੇ ਕੰਡੇ ਵਿੱਜੇ ਹੋਏ ਨੇ ਤੇਰੇ ਗਏ ਨੇ ਕਰਾ ਲੈ ਬੱਕਰੀ ਨਾਲ ਵਿਆਹ ਹੁਣ ਫੜ ਲੈ ਉਹਦੇ ਹੀ ਪੂੰਛ ਦੱਸ ਕੀ ਫੜੇਗੀ ਓਹੋ ਵੇ ਚੱਲ ਐਂ ਕਰੋ ਆਪਾਂ ਘਰੇ ਚੱਲੋ ਕਿਉਂ ਉਰੇ ਰੌਲਾ ਪਾਇਆ ਕਰੇ ਜਾ ਜੋ ਕਿੱਥੇ ਛੱਡਿਆ ਕਰੇ ਜਾ ਜੋ ਛੱਡਿਆ ਅੱਗੇ ਸਾਰੇ ਪਿੰਡ ਦਾ ਕਹਿੰਦਾ ਫਿਰਦਾ ਬਹੂ ਭੱਜ ਗਈ ਬਹੂ ਭੱਜ ਗਈ ਬਹੂ ਭੱਜ ਗਈ ਮੈਂ ਵੀ ਬਹੂ ਬਹੂ ਕਹਿੰਦੀ ਆਈਆਂ ਫਿਰ ਕਿਉਂ ਕਹਿੰਦੇ ਤੂੰ ਚਾਚੀ ਕਹਦੀ ਉਹ ਉਰੇ ਕਿਉਂ ਲੜਦੇ ਹੋ ਆਪਾਂ ਘਰੇ ਚੱਲਦੇ ਆ ਨਾਲੇ ਚਾਹ ਪਾਣੀ ਪੀ ਲਾਂਗੇ ਉਦੋਂ ਬਾਅਦ ਚਾਹ ਜਾਣ ਵਾਲੀ ਬਾਗੀ ਜਿਹੜੀਆਂ ਘਲੇ ਖਲਿਆ ਜਾਣ ਵਾਲ ਕਿਤੇ ਉਹ ਵੀ ਨਾ ਮਰ ਜਾਣ ਭੁੱਖੇ ਤੇ ਆ ਜੋ ਘਲੇ ਛੱਡੀ ਆਵੇ ਜਾਨਵਰ ਕਿਹੜੇ ਨੇ ਕੰਜਰਾ ਤੂੰ ਐ ਕਹਵੇਂ ਮੱਛਾਂ ਖੜੀਆਂ ਨੇ ਘਰੇ ਇਹ ਉਹੀ ਕਹਿਣਾ ਚਾਚੀ ਫੜਾ ਹੋਰ ਆਜੋ ਹੋਰ ਘਰੇ ਚੱਲਦੇ ਹੱਥਣੇ ਪਕੜ ਲਾਂਗੇ ਚਾਚੂ ਬਹੂ ਇਕਲੀ ਬਾਲਾਂ ਤਾਲੀ ਆਪੀ ਨੀ ਬਹੂ ਨਾ ਕਿਆ ਕਰ ਨੀ ਬਹੂ ਨਾ ਕਿਆ ਕਰ ਮੈਨੂੰ ਬਸ਼ਰਮੀ ਆਈ ਜਾਂਦੀ ਹੈ ਮੈਂ ਗੱਲ ਫੜਾ ਲੈ ਕੇ ਮਰ ਜੂ ਆਪੇ ਤਾਂ ਪਹਿਲੀ ਮਨ ਦੁਖੀ ਹੈ ਕੱਖ ਉੱਖ ਪਾ ਦੇ ਲੈ ਦੇਖੀ ਲਿੱਸੀ ਹੋ ਗਈ ਸਮ ਸਮ ਕਰਦੀ ਫਿਰਦੀ ਕਿੱਧਰ ਮੈਨੂੰ ਚਾਚੀ ਹੱਥ ਲਾ ਮੇਰੇ ਨੂੰ ਹੁਣ ਤਾਂ ਇਹਨੂੰ ਘਰ ਦੀ ਸਿਆਣ ਗਿਆਨ ਹੋ ਗਈ ਹੁਣ ਤਾਂ ਇਹਦੇ ਕਿਹੜੀ ਸੋਚ ਮੁੱਕੀ ਆਪੇ ਜਾ ਕੇ ਆਪੇ ਘਰੇ ਮੁੜਿਆ ਕਰੂਗੀ ਨਾਲੇ ਚਾਚਾ ਕਲਮ ਵਾਲੀ ਆ ਵਧੀਆ ਤੁਹਾਨੂੰ ਮਿਲ ਗਈ ਨਹੀਂ ਸਾਲੇ ਉਮਲਾ ਹੀ ਫਿਲੀ ਜਾਂਦਾ ਗਲੇ ਹੁੰਦਾ ਆਪਣਾ ਸਰਕਾਰੀ ਨੌਕਰੀ ਲੱਗੀ ਹੋਈ ਹੈ ਮੇਰੀ ਗੱਲ ਸੁਣ ਅੰਦਰ ਕਹਿੰਦੇ ਜਾਂਦੇ ਇੱਥੇ ਵਜੋ ਦਰਵਾਜੇ ਚ ਨਾਲੇ ਆ ਜਾ ਨਾਲੇ ਉਹ ਗੱਲ ਦੱਸ ਦੇ ਇਹਨੂੰ ਖੁਸ਼ਖਬਰੀ ਗੱਲ ਕਰਨੀ ਗੱਲ ਮੈਨੂੰ ਪਤਾ ਤੂੰ ਕੁੱਤੇ ਬਿੱਲੀ ਨਾਲ ਦੁਬਾਰ ਤੋਂ ਬਹਿਉਗੀ ਮੈਨੂੰ ਸਾਨੂੰ ਵੀ ਬਥੇਰੀ ਸੋਚ ਆ ਤੇਰਾ ਰਿਸ਼ਤਾ ਆਇਆ ਤੇਰਾ ਰਿਸ਼ਤਾ ਆਇਆ ਜਾਗਰਾ ਉਹ ਤਾਂ ਉਹ ਗੱਲ ਕਰਦੀ ਸੀ ਤੇਰੇ ਰਿਸ਼ਤੇ ਵਾਸਤੇ ਬੰਦੇ ਨੇ ਕਿਹਾ ਸੀ ਅੱਜ ਸਾਨੂੰ ਉਹ ਕਹਿੰਦਾ ਕਹਿੰਦਾ ਮੈਂ ਜਾਗਰ ਦਾ ਰਿਸ਼ਤਾ ਕਰਾ ਦੂੰਗਾ ਅਸੀਂ ਨੇ ਕਹਿਤਾ ਵੀ ਚੱਲ ਮਾੜੀ ਜੀ ਜਾਗਰ ਨਾਲ ਸਲਾਹ ਕਰ ਲਈਏ ਉਹ ਹੈ ਤਾਂ ਕੁੜੀ ਹੈ ਓਏ ਹਾਂ ਹਾਂ ਕੁੜੀ ਦਾ ਰਿਸ਼ਤਾ ਲੈ ਵਾ ਫੇਰ ਠੀਕ ਹੈ ਕਦੇ ਹੋਰ ਕੁੱਤੇ ਬਿੱਲੇ ਨਾਲ ਨਾ ਕਰਾ ਦੀ ਹੁਣ ਮੇਰਾ ਦਵਾਰ ਤੋਂ ਲੈ ਜਾਗਰਾ ਚਾ ਲੈ ਦੇਖ ਲੈ ਕਹਿੰਦਾ ਕੁੱਤੇ ਬਿੱਲੇ ਨਾਲ ਰਿਸ਼ਤਾ ਕਰਾ ਦਿਓ ਉਹ ਮਹਾ ਤੇਰੇ ਵਾਸਤੇ ਕੁੜੀ ਦਾ ਰਿਸ਼ਤਾ ਹੈ ਤੇ ਅੱਜ ਇਹਨੂੰ ਸਮਝਾ ਬੋਲੀਆਂ ਨਾ ਤਾਂ ਸਾਰਾ ਕੁੱਤੇ ਬਿੱਲੇ ਦੇ ਸੁਪਨੇ ਰਹਿ ਗਏ ਹੁਣ ਓ ਯਾ ਬੱਕਰੀ ਬਨਤੀ ਮੇਰਾ ਤਾਂ ਦਿਮਾਗ ਲੈ ਰਖਿਆ ਨੇ ਇਹਦਾ ਇੱਕ ਟੂਣਾ ਸੀਗਾ ਓਏ ਹੋਰ ਸਮਝਦਾ ਕਾਤੋਂ ਨਹੀਂ ਤੂੰ ਕੀ ਟੂਣਾ ਸੀ ਸਾਰਾ ਦਿਨ ਹੋਰ ਹੀ ਬੋਲੀ ਜਾਂਦਾਗਾ ਹਾਂ ਆ 2 ਦਿਨ ਰਹਿ ਗਏ 2 ਦਿਨ ਮਰ ਜੂਗੀ ਉਸ ਤੋਂ ਬਾਅਦ ਚਾ ਪਰਿਸਤਾਨ ਓ ਮੈਂ ਕਹਿੰਦਾ ਇਹਦੇ ਮਾਰੋ ਕਹਾੜਾ ਗਲਚੇ ਦੇ ਕਹਿੰਦੇ ਇਹਨੂੰ ਪਰਾਂ ਪਤੀਲੇ 'ਚ ਪਾ ਲਓ ਉਹਦਾ ਪਤੀਲੇ 'ਚ ਪਾਉਣ ਵਾਲੀ ਕੰਮ ਹੋਇਆ ਪਿਆ ਉਹਦਾ ਚਾਚਾ ਮੈਂ ਹੁਣ ਉਹਨੂੰ ਕੱਖ ਖਵਾ ਕੇ ਜੋੜ ਲਾ ਲਿਆ ਡਾਣੀਆਂ ਪਾਤੀਆਂ ਤੋੜ ਕੇ ਉਹਦਾ ਮੂੰਹ ਨੀ ਲਾਉਂਦੀ ਨਾ ਪਾਣੀ ਦੀ ਘੁੱਟ ਪੀਤੀ ਉਹਦਾ ਲੱਗਦਾ ਰੋਸਾ ਕਰ ਗਈ ਦਾ ਕਿਸੇ ਗੱਲ ਦਾ ਬਾਵੇ ਰੋਸਾ ਕਰਨੂੰ ਕਰ ਗਈ ਉਹਦਾ ਜਿਹੜੇ ਬਾਬੇ ਨੇ ਕਿਹਾ ਸੀ ਉਹ ਕਰਾਮਾਤ ਹੁੰਦੀ ਆ ਵੀ 7 ਦਿਨਾਂ ਬਾਅਦ ਮਰੂਗੀ ਹਾਂ ਉਹ ਫਿਰ ਹੁਣ ਹੌਲੀ ਹੌਲੀ ਬਿਮਾਰ ਹੋ ਗਈ ਮਰੂ 7 ਦਿਨਾਂ ਬਾਅਦ ਹਾਂ ਚਾਚਾ ਉਹਦੀ ਹਾਲਤ ਮੈਨੂੰ ਤਾਂ ਦੇਖ ਕੇ ਐ ਲੱਗਦਾ ਉਹ ਅੱਜ ਦਾ ਦਿਨ ਨਹੀਂ ਕੱਢਦੀ ਕਿਤੇ ਸੱਜੀ ਮੱਝ ਤੁਹਾਡਾ ਕੰਮੇ ਖਲਾਬ ਹੋ ਜੇ ਓ ਯਾਰ ਜੱਗੇ ਉਹ ਜੱਗੇ ਉਹ ਬੀੜੀਆਂ ਪੀਣ ਵਾਲੇ ਕਹਿੰਦੇ ਬਾਬੇ ਤਾਂ ਯਕੀਨ ਕਰੀ ਬੈਠੇ ਨੇ ਯਾਰ ਇਹ ਓਏ ਖੜ ਜਾ ਚੁੱਪ ਕਰ ਜਾ ਹੋਰ ਹੀ ਬੋਲੀਆਂ ਨਾ 2 ਦਿਨ ਹਜੇ ਹੋਰ ਨੇ ਕਿਤੇ ਕੰਮੇ ਨਾ ਕਰਿਆ ਉਹ ਗੱਲ ਸੱਚੀ ਆ ਉਹਨੂੰ ਕਿਸੇ ਡਾਕਟਰ ਨੂੰ ਦਿਖਾ ਦੇ ਬੁਲਾ ਕੇ ਡਾਕਟਰ ਨੂੰ ਫੋਨ ਕਰੀਏ ਫਿਰ ਹੁਣ ਫੋਨ ਕਰ ਡਾਕਟਰ ਨੂੰ ਫਿਰ ਚੱਲ ਮੈਂ ਕਰਦਾ ਜਿਹੜਾ ਵਿੰਗਾ ਜਾਂ ਚੱਕੂਗਾ ਫੋਨ ਕਰ ਸਿਆ ਤੀ
ਓਏ ਹੋਰ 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 ਨਾ ਐਮਰਜੈਂਸੀ ਚ ਪਾਦੋ ਕਹਿੰਦੇ ਕਦੇ ਉਹ ਨਾ ਕੁਛ ਹੋ ਜੇ ਉਹਨੂੰ ਬੇ ਬਸ ਕਰ ਬੇ ਕਿਉਂ ਤੋੜਨਾ ਪਿੱਛੇ ਤੂੰ ਘੋੜ ਤੋਂ ਬੇ ਤੋੜਦਾ ਲੱਗੇ ਹੋਣਾ ਹੈਲੋ ਡਾਕਟਰ ਮਸਤਾਨਾ ਜੀ ਹਾਂਜੀ ਹਾਂਜੀ ਮੈਂ ਬੋਲਦਾ ਜੀ ਜਾਂ ਦਾ ਪਾਪਾ ਆ ਮੜ ਜਾ ਆਪਣੇ ਘਰੇ ਆ ਕੇ ਜਾਈਓ ਹਾਂ ਜੀ ਬੱਕਰੀ ਬਿਮਾਰ ਹੋ ਰਹੀ ਹੈ ਜੀ ਆਪਣੀ ਹਾਂਜੀ ਹਾਂ ਬੱਕਰੀ ਦੀ ਦਵਾਈ ਲੈ ਆਈ ਹੋ ਕਿਤੇ ਮਹਿਜ ਦੀ ਲਿਆਉ ਤਾਂ ਹੀ ਦੱਸਿਆ ਤੁਹਾਨੂੰ ਹਾਂਜੀ ਹਾਂ ਮਾੜਾ ਛੇਤੀ ਆ ਜਿਓ ਜੀ ਛੇਤੀ ਆ ਜਿਓ ਹਾਂ ਠੀਕ ਆ ਠੀਕ ਆ ਨਾ ਤੂੰ ਡਾਕਟਰ ਨੂੰ ਬੱਕਰੀ ਕਾਤੋਂ ਕਹਿਤਾ ਤੂੰ ਕਹਿ ਨਹੀਂ ਸਕਿਆ ਵੀ ਬਹੁ ਬਿਮਾਰ ਹੋ ਰਹੀ ਹੈ ਸਾਡੀ ਓਏ ਡੰਗਰਾਂ ਦਾ ਡਾਕਟਰ ਡੰਗਰਾਂ ਲਈ ਆਊਗਾ ਕਹਿੰਦੇ ਹੁਣ ਬੰਦੇ ਦਾ ਡਾਕਟਰ ਕਿਵੇਂ ਟੀਕਾ ਲਾ ਜੂ ਉਹਦੇ ਹੁਣ ਜਦੋਂ ਆਊਗਾ ਫਿਰ ਵੀ ਤਾਂ ਉਹਨੂੰ ਦੱਸਣੀ ਪਊਗਾ ਆਪਾਂ ਤਾਂ ਬਹੁ ਮੰਨ ਕੇ ਚੱਲਦੇ ਆ ਚਾਚਾ ਹੁਣ ਆਪਣੇ ਦੇ ਘਰ ਦਾ ਜੀ ਹੋ ਗਿਆ ਓਏ ਮੋਟੇ ਦਿਮਾਗ ਦੇ ਆ ਓਏ ਮੋਟੇ ਦਿਮਾਗ ਦੇ ਆ ਬੰਦੇ ਦਾ ਡਾਕਟਰ ਕਿਵੇਂ ਟੀਕਾ ਲਾ ਜੂ ਉਹਦੇ ਡੰਗਰਾਂ ਦਾ ਡਾਕਟਰ ਲੈ ਕੇ ਜਾਊਗਾ ਹੁਣ ਤਾਂ ਤੂੰ ਬਹੁ ਮੰਨ ਲੈ ਉਹ ਹੈ ਤਾਂ ਡੰਗਰੀ ਆ ਉਹ ਬਾਲ ਮਰੀ ਜਾਂਦੇ ਮਨ ਨੂੰ ਟਿਕਾ ਨੀ ਸਕਦੇ ਚਾਰ ਮਰਚਾ ਬੜੇ ਫੜ ਕੇ ਗਏ ਲੱਗ ਰਿਹਾ ਬਾਲ ਮਾਰਨੇ ਦੋ ਦਿਨਾਂ ਦਾ ਕੰਮ ਆ ਯਾਰ ਕਿਉਂ ਚਾਚੀ ਮੈਨੂੰ ਵੀ ਚਾਹੀਦੀ ਕੋਈ ਟੱਗ ਲਾਉਣ ਦੀ ਤੜਕੇ ਦਾ ਭੁੱਖਣ ਭਾਣਾ ਬੀਆਂ ਚ ਵੜਦਾ ਮੈਂ ਇਹਨਾਂ ਨੂੰ ਪਾ ਕੇ ਚਾਚੀ ਭੱਜ ਗਈ ਤੇਰੀ ਭੈਣ ਦਾ ਕੁੱਤਣਾ ਭੱਜ ਗਈ ਤੇਰੀ ਦਾ ਕਹਿੰਦੇ ਤੂੰ ਕਹਿੰਦੇ ਬੱਕਰੀ ਭੱਜ ਗਈ ਦੱਸਾ ਡਾਕਟਰ ਹੋਊਗਾ ਕਹਿੰਦੇ ਅੱਛਾ ਡੋਲਤੀ ਤੇ ਰੰਨਾ ਹੋ ਰਿਹਾ ਤੈਨੂੰ ਦਿੰਦਾ ਨੀ ਕੁਛ ਬਹੂ ਦਾ ਚਾਹ ਇਹਨਾਂ ਨੂੰ ਇੰਨਾ ਹੋ ਰਿਹਾ ਦੇਖ ਲੈ ਨਹੀਂ ਹੋ ਰਹੇ ਨੇ ਸੁਣ ਤਾਂ ਲੈ ਮੇਰੇ ਯਾਰ ਚੁੱਪ ਕਰਦੇ ਚੰਗਾ ਡਾਕਟਰ ਸਾਹਮਣੇ ਨਾ ਪਕਾਈ ਮਰੀ ਚੱਲੀ ਸਸਰੀਕਾਲ ਭਰਜਾਈ ਸਸਰੀਕਾਲ ਅੱਛਾ ਅੱਛਾ ਭਰਜਾਈ ਤੈ ਕਦੋਂ ਤੂੰ ਦਾੜੀ ਰੱਖ ਲਈ ਮੈਂ ਮੱਗਰ ਹਾਂ ਓਏ ਜਾਗਰਾ ਕੀ ਹਾਲ ਹੈ ਤੇਰਾ ਓ ਤੇਰੇ ਅੱਡੇੜੀਆਂ ਮੁੱਛਾਂ ਦੀਆਂ ਕੰਜਰਾ ਤੈ ਦਾੜੀ ਕਟਾਤੀ ਓ ਤੇਰੀ ਪਰਜਾਈ ਆ ਰੁੜ ਜਾਣਾ ਹੋ ਨਹੀਂ ਲੱਗਾ ਪਾਉਣ ਅੱਛਾ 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 ਓ ਜਾਗਰ ਕਿੱਥੇ ਹੈ ਓ ਜਾਗਰਾ ਤਾਂ ਬੈਠਾ ਤੇਰੀ ਭੈਣ ਦਾ ਗੁੱਦਣਾ ਤੇਰੀ ਦਾ ਕਹਿੰਦੇ ਚੱਲ ਲੈ ਕਲੇਪੀਆਂ ਕਣੀਆਂ ਲੇਟ ਲੱਡੂਆਂ ਦਾ ਪੁੱਛੀ ਨਾ ਤੂੰ ਜਰਾ ਓ ਜਾਗਰਾ ਕਿੱਥੇ ਬੋਲਦਾ ਓ ਇੱਧਰ ਆ ਲੈ ਬੈਠਣ ਨੂੰ ਜਗ੍ਹਾ ਦੇ ਪਹਿਲਾਂ ਮੈਨੂੰ ਮੈਨੂੰ ਆਏ ਦੱਸ ਜਾਗਰਾ ਕਿਹੜਾ ਇਹ ਦੇਖ ਕੇ ਜਾਊਗਾ ਨੂੰ ਬਹੁ ਨੂੰ ਦੇਖੀ ਮੇਰੇ ਪਾਣੇ ਗੋਡੇ ਚ ਐਡੇ ਰਾੜ ਦੋ ਫੁੱਟ ਡੇਢ ਫੁੱਟ ਦੇ ਕਈ ਗੱਲ ਜਦੋਂ ਸਕਰੂ ਢਿੱਲਾ ਹੁੰਦਾ ਫਿਰ ਮੈਂ ਕਿੱਥੇ ਕਿਸੇ ਨੂੰ ਫੋਨ ਮਾਰਾਂਗੇ ਤੰਗੀ ਦੇਵਾਂਗੇ ਆਪੇ ਕਸ ਲੈਂਦਾ ਨਟ ਕਸ ਕੇ ਤਕਲੀਫ ਦੱਸੋ ਕੀ ਹੁਣ ਬੱਕਰੀ ਬਿਮਾਰ ਆ ਬਈ ਬੱਕਰੀ ਬਿਮਾਰ ਆਪਣੀ ਜਾਗਰਾ ਤੇਰੀ ਮਾਂ ਬਿਮਾਰ ਹੋ ਗਈ ਤਾਂ ਦੱਸੀ ਨੀ ਹੈਗੇ ਪੰਦਰਾਂ ਅੱਛਾ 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 ਬੱਕਰੀ ਦਾ ਦੁੱਧ ਪੀਣ ਨੂੰ ਕਿਹਾ ਸੀ ਡਾਕਟਰ ਨੇ ਅੱਛਾ ਅੱਛਾ
ਉਹ ਤਾਂ ਤੈਨੂੰ ਫੋਨ ਕਰਿਆ ਸੀ ਬੱਕਰੀ ਦਾ ਟੀਕਾ ਲਾ ਜੀ ਬਿਮਾਰ ਹੋ ਰਹੀ ਆ ਦੁੱਧ ਪੀਣ ਵਾਸਤੇ ਲੈ ਆਏ ਜੀ ਉਹ ਮੈਨੂੰ ਭਾਈ ਸੁਣਦਾ ਹੈਗਾ ਹੌਲੀ ਬੋਲ ਹਾਂ ਮੈਨੂੰ ਤਾਂ ਲੱਗਦਾ ਨੀ ਵੀ ਨਾ ਤੈਨੂੰ ਸੁਣਦਾ ਨਾ ਤੈਨੂੰ ਦੀਦਾ ਤੂੰ ਤੁਰਦਾ ਵੀ ਦੁੱਤਾ ਹੈਗਾ ਉਹਦੇ ਬਾਰਾਂ ਦੀ ਗੱਡੀ ਵਾਂਗੂ ਟੇਢੀ ਟੇਢਾ ਹੈਗਾ ਹੁਣ ਵਾਂਗੂ ਚਾਹ ਹੁਣ ਨਟ ਕਰ ਦੂੰ ਮੈਂ ਹੁਣ ਨਟ ਕਰ ਦੂੰ ਦੱਸੋ ਕਿੱਥੇ ਹੈ ਓਏ ਨਾੜ ਨਹੀਂ ਕਸਨੇ ਓਏ ਟੀਕਾ ਲਾਣਾ ਬੱਕਰੀ ਬਿਮਾਰ ਹੋ ਰਹੀ ਆ ਪਰਾਉਣਿਆ ਤੂੰ ਆ ਕੇ ਹੋਰ ਕਹਿੰਦੇ ਦਿਮਾਗ ਖਾਣ ਲੱਗ ਗਿਆ ਉਹ ਡਾਕਟਰ ਦਾ ਜੱਜ ਸੂਟ ਦਾ ਭਾਲ ਲਾਂਗਾ ਬਾਪੇ ਵੀ ਦੱਸੋ ਕਹਿੰਦੇ ਕਹਿ ਜਾ ਭਾਲਿਆ ਨਹੀਂ ਮਾਰ ਜਾਗਰਾ ਮੈਂ ਵਿੰਗਾ ਵਿੰਗਾ ਤੁਰਦਾ ਉਹ ਰੁੜ ਜਾਣਾ ਕੀ ਗੱਲ ਹੈ ਕੋਈ ਐਸੇ ਚੱਲ ਆਪੇ ਦੇਖ ਆਉਣਗੇ ਮੈਂ ਤਾਂ ਪੈਣੀ ਆ 10 ਮਿੰਟ ਬਈਆ ਮੈਂ ਦੇਖ ਆਵਾਂ ਨਹੀਂ ਕੋਈ ਸੋਚ ਨਾ ਮੈਂ ਸਮੂਹ ਸਨ ਮਾਰ ਕਰਦੇ ਗਏ ਹੈ ਨੀ ਚੁੰਗੀ ਬੱਕਲੀ ਬਣਾਤਾ ਡਾਕਾ ਮਾਲੀ ਹੋਈ ਅੰਬਲੀ ਨਾਲ ਚਾਚੀ ਮੈਨੂੰ ਦੱਸ ਤਾਂ ਦੇ ਤੈਨੂੰ ਇਹੋ ਜਿਹਾ ਕਾਲੀ ਗੱਲ ਦਾ ਲੋਸਾ ਹੋ ਗਿਆ ਮੈਂ ਜਾਗਲ ਨੂੰ ਸਮਝਾ ਦੂਗਾ ਤੈਨੂੰ ਪਿਆਲ ਪੂਲੋ ਫੁੱਲ ਗਲੇ ਗਲ ਊਈ ਤੂੰ ਤਾਂ ਖਾਣਾ ਪੀਣਾ ਛੱਡ ਕੇ ਬਹਿ ਗਈ ਮਾਲੀ ਜੀ ਗੱਲ ਪਿੱਛੇ ਕੋਈ ਗੱਲ ਬਣੀ ਭਲਾ ਇਹ ਤੂੰ ਵੀ ਕੋਡਨ ਬਸ ਤੇਰੀ ਉਹ ਭੈਣ ਨੂੰ ਉਹ ਜੱਗੇ ਆ ਕਿੱਧਰ ਆ ਇਹਨੂੰ ਫੋਨ ਕਲੇ ਦਿਓ ਵੱਡੇ ਚਾਚੇ ਨੇ ਮਸਤਾਨਾ ਜੀ ਨੂੰ ਲੈ ਇੱਕ ਨੰਬਰ ਦਾ ਲੱਲੂ ਡਾਕਟਰ ਆ ਇਹ ਇਹਨੂੰ ਆਕਲ ਨਹੀਂ ਮੌਤ ਨਹੀਂ ਕੰਜਰਾਂ ਨੇ ਉਹਨਾਂ ਦੇ ਕੱਟੇ ਨੂੰ ਕੁੱਤਾ ਦੱਸੀ ਆ ਬੇ ਮਰੇ ਹੋਏ ਕੱਟੀ ਦੇ ਕੰਜਰ ਦਾ ਟੀਕਾ ਲਾ ਗਿਆ ਕਹਿੰਦਾ ਬਚ ਜੂਗੀ ਟੀਕਾ ਭਰਨ ਨੂੰ ਕਿਹਾ ਝੋਟੇ ਦੇ ਮੂਹਰੀ ਪਾ ਕੇ ਖੜ ਗਿਆ ਕਿਹੜਾ ਕਰੂਗਾ ਬੱਕਲੀ ਨੂੰ ਇਹ ਲੋਟ ਓ ਮਰੇ ਰਕੋੜੀ ਉਹ ਤਾਂ ਕੱਖੇ ਨਹੀਂ ਖਾਂਦੀ ਹੈਗੀ ਆ ਜਾਓ ਦੇਖੋ ਮੜ ਜਾਓ ਖੜੀ ਡਾਕਟਰ ਇੱਧਰ ਨਹੀਂ ਜਾਣਾ ਡਾਕਟਰ ਸਾਹਿਬ ਉਹ ਖੜੀ ਆ ਬੱਕਰੀ ਤਾਂ ਕਿੱਥੇ ਉਹ ਖੜੀ ਆ ਉਹ ਖੜੀ ਆ ਜੋ ਬਾ ਮੂਰੀ ਮਾਰੀ ਪਾਓ ਉਹ ਮੂਰੀ ਨੂੰ ਕਿਹੜਾ ਮੈਂ ਸਾ ਬੱਕਰੀ ਆ ਹੀ ਫੜ ਲਾਂਗੇ ਕਿਹੜਾ ਕਰੂਗਾ ਬੱਕਰੀ ਦਾ ਇਲਾਜ ਇਹ ਤਾਂ ਆਪੇ ਡਿੱਗਦਾ ਫਿਰਦਾ ਉਹ ਮਰ ਕੋੜੀ ਆ ਖੜੀ ਆ ਬੱਕਰੀ ਬੱਕਰੀ ਨੇ ਰੋਈ ਹੈ ਤੇਰੀ ਭੈਣ ਦਾ ਪਤੌਣ ਹੈ ਤੇਰੀ ਦਾ ਬੱਕਰੀ ਦਾ ਆਤੇ ਵੀ ਡਾਕਟਰ ਆ ਉਹ ਅੱਛਾ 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 ਉਹ ਜੱਗਾ ਓਏ ਨਟ ਕਸ ਕੇ ਭਾਈ ਭੁਲੇਖਾ ਲੱਗ ਜਾਂਦਾ ਗਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇਹ ਤਾਂ ਡਾਕਟਰ ਸਾਹਿਬ ਆ ਨਾ ਤਾਂ ਕੱਲ ਦਾ ਪਾਣੀ ਪੀਤਾ ਨਾ ਨਾ ਕੋਈ ਕੱਖਾਂ ਦਾ ਲੁੱਗ ਖਾਦਾ ਮੈਂ ਨਟ ਕਸ ਕੇ ਹੁਣੇ ਕਰ ਦੂ ਚੈੱਕ ਅਪ ਔਰ ਮੈਂ ਕਹਾਂ ਡਾਕਟਰ ਨਾ ਤਾਂ ਮੈਨੂੰ ਸੁਣਦਾ ਹੌਲੀ ਬੋਲ ਯੋ ਭੈਣ ਦੇ ਆ ਕੀ ਕਰਦਾ ਓਏ ਸਾਡੀਆਂ ਰਾਮ ਜਾਹੀ ਜਾਣੂਗੀ ਡਾਕਟਰ ਜੇ ਤਾਂ ਤੇਰੇ ਹਿਸਾਬ ਚ ਆਉਂਦੀ ਹੈ ਤਾਂ ਦੇਖ ਲੈ ਯਾਰ ਨਹੀਂ ਅਸੀਂ ਫਿਰ ਲੁਧਿਆਣੇ ਲੈ ਕੇ ਜਾਵਾਂਗੇ ਚੁੱਪ ਕਰ ਭਾਈ ਬੋਲਦਾ ਮੂੰਹ ਐ ਟਿੱਟ ਦਾ ਗਿਆ ਉਹਦਾ ਮੂੰਹ ਐ ਪਰਾਉਣਾ ਨਟ ਕਸ ਕੇ ਮਾਮਲਾ ਗੜਬੜ ਹੈ ਹਲਚਲ ਹੋ ਰਹੀ ਹੈ ਹਲਚਲ ਹਾ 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 ਰਮਜ ਫੜੇਗੀ ਫੜੇਗੀ ਕੀ ਡਾਕਟਰ ਕੀ ਹੋ ਰਿਹਾ ਇਹਨੂੰ ਓਏ ਮਗਰਾ ਕਾਲੂਗੇ ਚੂਲੇ ਸਿਨ ਖੁਸ਼ਖਬਰੀ ਖੁਸ਼ਖਬਰੀ ਪਤਾਸੇ ਮੰਡੋ ਲੱਡੂ ਮੰਡੋ ਵਧਾਈਆਂ ਜਾਗਾ ਵਧਾਈਆਂ ਚੜ੍ਹਦਾ ਜਾਂਦਾ ਮੇਰਾ ਚਾਚੀ ਤੂੰ ਤਾਂ ਦਾਦੀ ਬਣ ਲੈਣੀ ਆਉਣਾ ਦਾਦੀ ਦਾ ਭਾਈ ਬਹੁਤ ਬਹੁਤ ਮੁਬਾਰਕਾਂ ਲਿਓ ਮੇਰੀ ਚਾਚੀ ਲਿਓ ਮੇਰੀ ਮੈਂ ਤੈਨੂੰ ਉਹਦਾ ਕਹਿਣੀ ਸੀ ਮਾ ਨਾ ਆਪਣੋ ਸੱਜਣੀ ਨੂੰ ਬਾਹਰ ਜਾਣ ਦੇ ਅਗਲ ਮਾਹੇ ਦੇ ਕਿਤੇ ਚੱਕਲ ਚੱਲਦਾ ਕਲੈਕਟਰ ਲੈਸ ਹੈ ਅਕਲਾ ਤਾਂ ਕਾਲਾ ਮੂੰਹ ਓਏ ਦੇਖ ਭਾਈ ਮੱਗਰਾ ਮੇਰੀ ਸੁਣ ਗੱਲ ਮੱਗਰਾ ਓ ਡਾਕਟਰ ਮੱਗਰ ਮਾਤੀ ਜਾਂਦੀ ਓਏ ਮੱਗਰਾ ਕੋਈ ਗੁੱਸਾ ਨਾ ਕਰ ਮੱਗਰਾ ਗੁੱਸਾ ਨਾ ਕਰ ਗੁੱਸਾ ਨਾ ਕਰ ਕੋਈ ਚੱਕਰ ਨਹੀਂ ਮੇਰੀ ਗੱਲ ਸੁਣ ਜੀ ਇਹਨੂੰ ਘਰੋਂ ਬਾਹਰ ਮੱਟ ਪਾ ਗਿਆ ਓਏ ਬ੍ਰੇਕ ਦਾ ਜੜੋਂ ਦੀਦਾ ਨਹੀਂ ਕਰਦਾ ਨੂੰ ਕਦੇ ਕਿਸੇ ਦੇ ਹੱਥ ਲਾ
ਪਰਜਾਈ ਗੁੱਸਾ ਨਾ ਕਰ ਪਰਜਾਈ ਗੁੱਸਾ ਨਾ ਕਰ ਓਏ ਮੱਗਰਾ ਮੈਂ ਅੱਛਾ ਅੱਛਾ ਮੱਗਰਾ ਹਾਂ ਆ ਜਾ ਚੀਨ ਵਾਲੇ ਕਿਸੇ ਬੰਦੇ ਡਾਕਟਰ ਨੂੰ ਦਿਖਾ ਦਾਂਗੇ ਕਾ ਡਾਕਟਰ ਓਏ ਇੱਕ ਮਿੰਟ ਮੇਰੀ ਫੀਸ ਮੇਰੀ ਫੀਸ ਫੀਸ ਦੋਗੇ ਨਾ ਟਕਾਸ ਕੇ ਹਾਏ ਫੇ ਜਾਗਰਾ ਆਹਾ ਓਏ ਬਾਬਾ ਮਰਨੇ ਨੂੰ ਕੀ ਪਤਾ ਹੈ ਕਹਿੰਦੇ ਉਮਰ ਹੋਈ ਹੋਣੀ ਦਾ ਮਰਦਾ ਬੌਲੇ ਨੂੰ ਮਸ ਰਹਿਣ ਦੋ ਜਾਗਰਾ ਮੈਂ ਲਿਆ ਮੈਂ ਫਿਰ ਅੰਗਰੇਜ਼ੀ ਦਾ ਡੱਬਾ ਫੜ ਕੇ ਅੱਜ ਦਾ ਪਾਰਟੀ ਚੱਲੂ ਮੈਂ ਕਾ ਦੇ दो बोतल फड़ ला आप जाके उठे बैठ के दो बीर मेरिया मंगा दी भाई दो बीर मैं ठुक मेरी फीस फीस दो मेरी फीस चल मेरे सलिया बहुत पुराना डॉक्टर जमी आने के लखन नहीं गुस्सा ना कर तेनू बोल पाना मैं ऊ तो तेरे नाल बथेरा मोह पैला देख ला कदे चाची तो बिना नहीं तेन बोलिया ओ मेरा रिकॉर्ड न ਨਹੀਂ ਹੁਣ ਕੀ ਕਰੀਏ ਘੰਟਾ ਹੋ ਗਿਆ ਇਹਨਾਂ ਅੱਖਾਂ ਮੀਚੀਆਂ ਨੂੰ ਹਜੇ ਤੱਕ ਨਹੀਂ ਖੁੱਲੀਆਂ ਹੈਗੀਆਂ ਤੇ ਹੁਣ ਕੀ ਕਰੀਏ ਨਾ ਇਹਨੂੰ ਛੇੜ ਸਕਦੇ ਬਾਬੇ ਨੂੰ ਓਏ ਹੋਰ ਇੱਕ ਦਾ ਫਕਾਰਾ ਪਤਾ ਨਹੀਂ ਕਿਹੋ ਜਿਹਾ ਸੱਪ ਵਾਂਗੂ ਕਸੂਤਾ ਮਾਰਦਾ ਡਰ ਲੱਗਦਾ ਮੈਨੂੰ ਤਾਂ ਬਾਬਾ ਸਾਰਾ ਜਾਣੀ ਜਾਣਾ ਬਾਬਾ ਜੀ ਅੱਜ ਤੱਕ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਕੀ ਗੱਲ ਹੋ ਗਈ ਬੱਚਾ ਮੂੰਹ ਤੇ ਫਲਵੈਰੀ ਹੋ ਗਈ ਬਾਬਾ ਅੱਜ ਤੱਕ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਸਾਡੇ ਨਾਲ ਤਾਂ ਬਾਲੀ ਮਾੜੀ ਬਣ ਗਈ ਜੇ ਦੱਸੋਗੇ ਭਾਈ ਫੇਰੇ ਪਤਾ ਲੱਗੂ ਅਹੀ ਜੀ ਦਾ ਬਾਬਾ ਖੇਤ ਪਏ ਗਦੇ ਨਾਲ ਨਹੀਂ ਬਣਦੀ ਜਿਹੜੀ ਸਾਡੇ ਨਾਲ ਬਣੀ ਹੈ ਦੱਸ ਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਸਾਨੂੰ ਤਾਂ ਹੋਰ ਫਿਰ ਭਾਈ ਦੱਸਣਾ ਤਾਂ ਪਊਗਾ ਫੇਰੇ ਹੱਲ ਹੋਊ ਕੋਈ ਲੈ ਜੀ ਮੇਰੀ ਗੱਲ ਸੁਣ ਮੈਨੂੰ ਤਾਂ ਸ਼ਰਮ ਜੀ ਆਉਂਦੀ ਆ ਤੁਸੀਂ ਇਹ ਦੱਸ ਦੋ ਬਾਬੇ ਨੂੰ ਮੈਨੂੰ ਹੀ ਦੱਸਣਾ ਪਊਗਾ ਬਾਬੇ ਜੀ ਹੋ ਕੇ ਦੱਸ ਦੋ ਕਿਤੇ ਕੋਈ ਸੁਣ ਲੈ ਬਾਬਾ ਉਹ ਜਿਹੜੀ ਬੱਕਰੀ ਦੀ ਨਾ ਹਫ਼ਤੇ ਬਾਅਦ ਮਰਨਾ ਦੀ ਉਹਨੇ ਹਾਂ ਸੋਨੇ ਹੱਲ ਕਰਿਆ ਦੀ ਵਿਆਹ ਦਾ ਉਹਦੇ ਦਾ ਬੱਚਾ ਹੋਣ ਵਾਲਾ ਜੀ ਹੈ ਬੱਚਾ ਹੋਰ ਬਾਬਾ ਇਹ ਤਾਂ ਤੁਸੀਂ ਨੇ ਬਹੁਤ ਵੱਡਾ ਪਾਪ ਕਰਤਾ ਉਹ ਫੇਰ ਬਾਬਾ ਹੁਣ ਕਰੀਏ ਕੀ ਮੈਨੂੰ ਤਾਂ ਲੱਗਦਾ ਸਾਨੂੰ ਤਾਂ ਬੱਚੇ ਵਾਲੀ ਬੱਕਰੀ ਚੁਕਾ ਦੀ ਕਿਸੇ ਨੇ ਜਿੱਥੋਂ ਲੈ ਕੇ ਆਏ ਆ ਕਾਹਨੂੰ ਚੁਕਾਈ ਹੈ ਭਾਈ ਇਹ ਗਲਤੀ ਦਾ ਤੁਹਾਡੇ ਘਰੇ ਆ ਕੀ ਹੋਈ ਹੈ ਇੱਕ ਮਿੰਟ ਮੈਂ ਅੰਤਰ ਧਿਆਨ ਹੁੰਨਾ ਇਹ ਗਲਤੀ ਤੁਹਾਡੀ ਹੈ ਪਿੱਛੋਂ ਨਹੀਂ ਦੀ ਬੱਕਰੀ ਇਹੀ ਜੀ ਕੋਈ ਗੱਲ ਦੀ ਅੱਛਾ ਬਾਬਾ ਹਾਂ ਇਹ ਤਾਂ ਹੁਣ ਐ ਸੋਚ ਲਓ ਵੀ ਛੋਡੇ ਸਿਰ ਡਬਲ ਪਾਪ ਹੋਊਗਾ ਜੇ ਮਾਰੋਗੇ ਬਾਬਾ ਜੀ ਮੇਰੀ ਗੱਲ ਸੁਣੋ ਬੱਕਰੀ ਖੁੱਲ ਕੇ ਬਾਕੀ ਦਿੱਕਤ ਨ ਬਾਰੇ ਹਾਂ ਫਿਰ ਭਾਈ ਤੁਸੀਂ ਨੇ ਗੌਰ ਰੱਖਣੀ ਦੀ ਸਾਨੂੰ ਕੀ ਪਤਾ ਦੀ ਬਾਬਾ ਉਹ ਬਾਬਾ ਅਸੀਂ ਬਾਜ਼ਾਰ ਬਾਗੇ ਬਾਅਦ ਚ ਸੀਰੀ ਦੇ ਪਤਾ ਨਹੀਂ ਉਹਨੂੰ ਨੀਂਦ ਨੂੰ ਆਉਂਦਾ ਵੀ ਖੁੱਲ ਕੇ ਬਾਹਰ ਲੰਗੀ ਹੁਣ ਬਾਬਾ ਚੱਲ ਜਿਹੜਾ ਕੁਝ ਹੋਣਾ ਦੀ ਹੋ ਗਿਆ ਹੁਣ ਇਹਦਾ ਹੱਲ ਤਾਂ ਦੱਸੋ ਵੀਰਾ ਇਹਦਾ ਹੱਲ ਕੀ ਹੈ ਬੱਚਾ ਦੇਖ ਹੁਣ ਬੱਕਰੀ ਤਾਂ ਨਹੀਂ ਮਰਦੀ 7 ਦਿਨਾਂ ਬਾਅਦ ਹੈ ਬਾਬਾ ਜੀ ਮਰਦੀ ਨਹੀਂ ਨਾ ਕਿਉਂ ਬੱਕਰੀ ਦਾ ਅੰਤ ਹੋ ਜਾਂਦਾ 7 ਦਿਨਾਂ ਬਾਅਦ ਪਰ ਜਿਹੜਾ ਉਹਦੇ ਅੰਦਰ ਬੱਚਾ ਹੈ ਹੁਣ ਉਹਦਾ ਅੰਤ ਨਹੀਂ ਹੋਣ ਦਿੰਦਾ ਕੁਦਰਤ ਹਰੇਕ ਨੂੰ ਨਹੀਂ ਮਾਰ ਸਕਦੀ ਹੁਣ ਉਹ ਬੱਚਾ ਲਾ ਲਓ ਆਪਦੀ ਮਾਂ ਨੂੰ ਜਿਉਂਦੇ ਰੱਖੂ ਫਿਰ ਬਾਬਾ ਕਰੋ ਉਹਦਾ ਐ ਤਾਂ ਬੱਕਰੀ 15 ਸਾਲ ਲਈ ਮਰਦੀ ਫਿਰ 15 ਸਾਲ ਹੁਣ ਜਾਗਰ ਨੂੰ ਕਿਵੇਂ ਰੱਖੀਏ ਬਟਿਆ ਕੇ ਕੋਈ ਨਾ ਬੱਚਾ 1 ਮਿੰਟ ਖੜ ਮੈਂ ਅੰਤਰ ਧਿਆਨ ਹੋ ਕੇ ਦੱਸਦਾ ਤੈਨੂੰ ਗੱਲ ਕਾਣੀ ਕੀ ਐ ਇੰਨੇ ਜਾਗਰ ਬੁੜਾ ਹੋ ਜਾਊਗਾ
ਬੱਚਾ ਗੱਲ ਸੁਣ ਹੱਲ ਤਾਂ ਹੋ ਜੂਗਾ ਹਾਂ ਬਾਬਾ ਪਰ ਖਰਚਾ ਬਹੁਤ ਉੱਠੂ ਆ ਬਾਬਾ ਖਰਚਾ ਜਿੰਨਾ ਮਰਜ਼ੀ ਹੋ ਜਾਵੇ ਉਹਦੀ ਨਾ ਪਰਵਾਹ ਕਰ ਬਾਬਾ ਜੀ ਖਰਚੇ ਹੱਲ ਕਰੋ ਬਸ ਸਾਡਾ ਪਤਾ ਕੀ ਹੈ ਕੁਟੀਆ 'ਚ ਬਹਿ ਕੇ ਮੈਨੂੰ ਰਾਤ ਨੂੰ 8 ਘੰਟੇ ਜਾਪ ਕਰਨਾ ਪਊਗਾ ਅੱਛਾ ਬਾਬਾ ਹਾਂ ਤੇ ਹਮਣਾ ਸਮੱਗਰੀ ਬਹੁਤ ਜ਼ਿਆਦਾ ਖਰਚਾ ਆਜੂ ਪਹਿਲਾਂ 11,000 ਨਾ ਸਰ ਗਿਆ ਸੀ ਹਾਂ ਬਾਬਾ ਹੁਣ ਤਾਂ ਪੂਰਾ 52,000 ਲੱਗੂ 52,000 ਬਾਬਾ ਜੀ ਤਾਂ 52,000 ਹੀ ਦੇ ਦਾਂਗੇ ਜਿੰਨੇ ਮਰਜ਼ੀ ਲੱਗ ਜਾਣ ਪੈਸੇ ਹੱਲ ਕਰ ਦੋ ਜੀ ਸਾਡਾ ਬਸ ਤੁਹਾਡਾ ਪੱਕਾ ਹੱਲ ਹੋ ਜੂਗਾ ਤੁਸੀਂ 52,000 ਤਿਆਰ ਕਰੋ ਤੇ ਮੈਂ ਤੁਹਾਡੇ ਵਾਸਤੇ ਹੱਲ ਉਹਦਾ ਕਰਨ ਵਾਸਤੇ ਅੰਤਰ ਧਿਆਨ ਹੁੰਦਾ ਅੱਜ ਰਾਤ ਨੂੰ ਕੁਟੀਆ 'ਚ ਬਹਿ ਕੇ ਠੀਕ ਆ ਬਾਬਾ ਪੈਸੇ ਪਹੁੰਚਾ ਦਾਂਗੇ ਤੁਸੀਂ ਬਸ ਹੱਲ ਕਰ ਦਿਓ ਹਾਂ ਬਸ ਹੁਣ ਜਾਓ ਜਾਈਓ ਬਾਣ ਕਰੇ ਹਾਂ ਜਾਓ ਠੀਕ ਆ ਬਾਬਾ ਜੈ ਹੋ ਲੈ ਵੀ ਬਾਬਾ ਕਰ ਰਾਣੀ ਨੂੰ ਫੋਨ ਫਿਰ ਚੱਲਾਂ ਹੀ ਘੁੰਮਣ ਹਾਏ ਰਾਣੀ ਮਰ ਜਾਣੀ ਚੱਕ ਲੈ ਫੋਨ ਹੈਲੋ ਐਂ ਕਹਿੰਦਾ ਜੀ ਬਸ ਖਿੱਚ ਲੈ ਤਿਆਰੀ ਤੜਕੇ ਚੱਲਾਂ ਹੈ ਪਹਾੜਾਂ 'ਚ ਹਾਂ ਜ਼ਿਆਦਾ ਟਾਈਮ ਨਹੀਂ ਹੈਗਾ ਹਲੇ ਮੈਂ ਜਾਪ ਵੀ ਕਰਨਾ ਹੈ ਠੀਕ ਲੈ ਵੀ ਬਾਬਾ ਬਾਬਾ ਨਹੀਂ ਕਹਿੰਦੇ ਪੈਸੇ ਦਾ ਭੁੱਖਾ ਨਾ ਨਾ ਉਲਟ ਕਹਿ ਗਿਆ ਬਾਬਾ ਪੈਸੇ ਦਾ ਭੁੱਖਾ ਉੱਥੇ ਜਾ ਕੇ ਪੀਵਾਂ ਪਹਾੜਾਂ 'ਚ ਕਸੌਲੀ ਦਾ ਸੁੱਕਾ ਲੈ ਕਰ ਕੋਈ ਦੇਖ ਵੀ ਨਾ ਲੈ ਵੀ ਕਿਤੇ ਗੱਲਾਂ ਕਰਦੇ ਸੁਣ ਲਏ ਹੋਰੇ ਚੁੱਤੜ ਕੁੱਟਦੇ ਭੱਜ ਲੈ ਕਰ ਲੈ ਸਮਾਨ ਜਾਂ ਇਕੱਠਾ